ਆਈਆਂ ਨੇ ਮਹਾਰਾਜ ਸਾਨੂੰ ਦਾਨੀ ਬਣਾਈ, ਸਾਨੂੰ ਮੰਗਣ ਵਾਲੇ ਨਾ ਬਣਾਈ। ਬੰਦੇ ਵਿਚਾਰੇ ਵਾਹੀ ਕਰ ਕਰਕੇ ਝੋਨੇ ਲਾ ਲਾ ਕੇ ਖੱਪ ਗਏ ਤੇ ਹੱਥ ਕੁਛ ਵੀ ਨਹੀਂ ਆਉਣਾ। ਹਾਂ ਜੀ 20 ਕਿੱਲੇ ਦੇ 20 ਕਿੱਲੇ ਬਰਬਾਦ ਹੋ ਗਏ। ਕਰਜ਼ਾ ਚੁੱਕ ਚੁੱਕ ਕੇ ਤੇ ਆਪਾਂ ਇਹ ਕੀਤਾ ਵੀ ਅਸੀਂ ਝੋਨਾ ਹੋਊਗਾ ਤਾਂ ਅਸੀਂ ਕਿਸੇ ਆੜ੍ਹਤੀਏ ਨੂੰ ਦੇ ਦਾਂਗੇ, ਝੋਨਾ ਹੋਊ ਕਿਸੇ ਖਾਦ ਵਾਲੇ ਨੂੰ ਦੇ ਦਾਂਗੇ। ਇੱਕ ਇਹ ਦੱਸੋ, ਜਿਹੜੀ ਤੁਸੀਂ ਗੱਲ ਦੱਸ ਰਹੇ ਤੁਹਾਡੇ ਬੇਟੇ ਨੇ ਕਿਹੜਾ ਟੈਸਟ ਪਾਸ ਕੀਤਾ, ਕੀ ਉਹਨੇ ਕਰਨਾ ਸੀਗਾ? ਨੀਟ ਦਾ ਪੇਪਰ ਦਿੱਤਾ ਹੋਇਆ ਸੀ। ਹਾਂਜੀ ਤੇ ਉਹ ਪਾਸ ਕੀਤਾ ਹੈ ਤੇ ਹੁਣ ਉਹਨੇ ਜਾਣਾ ਸੀ, ਉਹਦੀ ਹੁਣ ਆਉਣੀ ਆ ਕਿ ਇੰਟਰਵਿਊ ਵੀ ਹਾਂ ਇਹਨੇ ਇੱਥੇ ਇਹਨੂੰ ਸੀਟ ਮਿਲਣੀ ਹੈ। ਤੇ ਹੁਣ ਸਾਡੇ ਕੋਲ ਪੈਸਾ ਨਹੀਂ ਬੱਚੇ ਦੇ, ਦੱਸੋ ਕਿਵੇਂ ਮਗਰ ਲਾਵਾਂਗੇ? ਜਿੱਥੇ 20 ਲੱਖ ਰੁਪਇਆ ਲੱਗਣਾ, ਦੱਸੋ ਕਿਵੇਂ ਅਸੀਂ ਘੱਲਾਂਗੇ ਬੱਚੇ ਨੂੰ? ਬੱਚਾ ਨੂੰ ਥੋੜੀ ਪੁੱਛਿਆ ਵੀ ਹੁਣ ਅੱਗੇ ਕੀ ਹੋਊਗਾ? ਕੋਈ ਉਹਨਾਂ ਸਵਾਲ ਤੁਹਾਨੂੰ ਕੀਤੇ ਵੀ ਮੈਂ ਹੁਣ ਕੀ ਕਰਾਂ? ਹੁਣ ਇਹ ਜੇ ਪੁੱਤ ਹੋਊਗਾ ਤਾਂ ਤੈਨੂੰ ਘੱਲ ਦਾਂਗੇ, ਜੇ ਕਿਸੇ ਨੇ ਪਹਿਲੀ ਗੱਲ ਦੇਣਾ ਹੀ ਨਹੀਂਗਾ। ਅਗਲੇ ਨੇ ਕਿਹੜੀ ਫਸਲ ਹੈਗੀ ਆ ਜਿਹੜਾ ਦੇਗੀ ਇਹਨਾਂ ਨੂੰ? ਇਹ ਦੇ ਦੇਣਗੇ, ਮੋੜ ਦੇਣਗੇ। ਹੋਊਗਾ ਤਾਂ ਫੇਰ ਹੀ ਅਗਲੇ ਨੇ ਕਹਿਣਾ ਫਸਲ ਹੈਗੀ ਕੋਈ ਨਹੀਂ, ਮੋੜ ਦੇਣਗੇ ਸਾਨੂੰ। ਇਹ ਤਾਂ ਰੱਬ ਨੂੰ ਪਤਾ ਹੁਣ ਮੇਰੇ ਬੱਚੇ ਨੂੰ ਇਹ ਮਿਲਣਾ ਹੈ ਕਿ ਨਹੀਂ ਮਿਲਣਾ।